वेलकम टीवी देख रहे हैं सारे दर्शकों का मैं दमनप्रीत कौर स्वागत कर रही हूँ। दर्शकों किसान अंदोलन चल रहा है, किसान लंबे समय तो जिहड़ा संघर्ष कर रहे हैं। दर्शकों तुहानू दस दईए कि केंद्र सरकार वालों पहला कैबिनेट दे विच 3 ऑर्डिनेंसां नू पेश किया गया, उस तो बाद उन्होंने ये ऑर्डिनेंस जिहड़े लोग सभा ते राज सभा दे विच पेश किए गए ते रौले रप्पे दे विच ये बिल जिहड़े आ पास होए ते ये कानून बन गए। किसान जदों ये ऑर्डिनेंस सी उदों तो ही इन्हां दा विरोध कर रहे सी ते जदों ये कानून बन गए तां किसानां ने अपने संघर्ष नूं होर भी तेज कर दिता। पंजाब दे विच लगातार किसान इस दे लई संघर्ष कर रहे सन। पंजाब दीआं 31 किसान जथेबंदियां इकट्ठियां होईआं ते उन्हां ने इकट्ठे हो के संघर्ष नूं विढ़णा शुरू कीता। इस सब दे चलदिआं बहुत सारे जिहड़े संघर्ष कीते गए, किसानां ने जिहड़ा रेल पटड़ियां दे उत्ते धरने दित्ते, नाल ही टोल प्लाज़ियां दे उत्ते धरने देने भी आरंभ कर दित्ते ते रिलायंस दे पेट्रोल पंपां ते होर समानां दा जिहड़ा है बाइकाट करन दा भी ऐलान कीता गया। लगातार संघर्ष चलदे रहे तां किसान जिहड़ा पटड़ियां दे उत्ते मौजूद रहे। इस सब दे चलदिआं पंजाब दी इक किसान जथेबंदी भारतीय किसान यूनियन लखोवाल वल्लों सुप्रीम कोर्ट दे विच पटीशन पाई गई। सारियां जथेबंदियां वल्लों इसका विरोध किया गया ते बेशक ये पटीशन वापस लै ली गई, पर पंजाब दीआं जथेबंदियां ने यह फैसला किया कि इन्हां जथेबंदी नूं जिहड़ा है वह अपने तो वक्ख कर देने ते पंजाब दे विच 31 तो 30 जथेबंदियां इकट्ठियां हो गईआं। उस तो बाद संघर्ष होर भी तेज चलिया ते किसान जिहड़ा आ लगातार पटड़ियां ते बैठे रहे। इस सब दे दौरान जिहड़ा है पंजाब दे किसानां वल्लों पंजाब दीआं किसान जथेबंदियां वल्लों सूबा सरकार ते भी दबाव बनाया गया कि सूबा सरकार इन्हां कानूनां नूं पंजाब दे विच लागू ना होण, इस दे लई कोई कानून बनावे, कोई बिल पेश करे। फिर पंजाब दी विधानसभा दा विशेष इजलास बुलाया जांदा है। इस इजलास दे विच जिहड़ी सूबा सरकार है 3 बिलां नूं पेश करदी है ते सारियां धिरां इस दा समर्थन करदियां ने ते इह बिल जिहड़े आ पंजाब दी विधानसभा दे विच पास हो जांदे आ। पर कुछ समय बाद ही पंजाब दीआं बहुत सारियां धिरां जिहड़ियां ने इन्हां बिलां दा विरोध करना शुरू कर दिंदियां ने। इस सब दे चलदिआं किसान जिहड़ा रेल पटड़ियां दे उत्ते धरने दिंदे आ, टोल प्लाज़ियां दे उत्ते रातां गुजारदे आ ते रिलायंस दे जिहड़े पेट्रोल पंप ने उन्हां दा बाइकाट करदे आ। इस सब दे दौरान जिहड़ा है पंजाब सरकार किसानां नूं अपील करदी है कि पंजाब दे विच कोले दी दिक्कत आ रही है, इस दे लई माल गड्डियां नूं पंजाब दे विच दाखल होण दित्ता जावे। पर किसान इस गल ते अड़े रहिंदे आ कि उह पंजाब दे विच किसे भी माल गड्डी जां पैसेंजर गड्डी नूं नहीं आउण देणगे। जदों कोले दी दिक्कत काफ़ी वध जांदी है तां मीटिंगां दा दौर चलदा है। इस सब दे दौरान किसान मान जांदा कि पंजाब दे विच माल गड्डियां नूं आउण दित्ता जावेगा, पर केंद्र सरकार अपना रवैये नूं सख्त कर लैंदी है कि उह कहिंदे आ कि केंद्र सरकार कि असीं उदों तक पंजाब दे विच माल गड्डियां नहीं भेजांगे जदों तक पैसेंजर गड्डियां नूं भी जाण दी आग्या नहीं मिलदी। किसान इस गल ते अड़े है कि असीं माल गड्डियां आउण देवांगे पर असीं पैसेंजर गड्डियां नहीं आउण देवांगे। इस सब दे चलदिआं फिर किसान जिहड़े आ मीटिंगां करदे आ, मीटिंगां दे दौर दे दौरान इह फैसला लिया जांदा है कि पंजाब दे विच जिहड़ा है माल गड्डियां ते पैसेंजर गड्डियां दोवां नूं आउण दित्ता जावेगा ते किसान जिहड़े आ प्लेटफॉर्म दे उत्ते जिहड़ा है धरने देणगे। पर केंद्र सरकार फिर भी अपना सख्त रवैया अपनाउंदी आ, उह कहिंदी आ कि प्लेटफॉर्म दे उत्ते भी किसान जिहड़े आ ਧਰਨੇਦਾਰੀ ਨਾ ਰੱਖਣ, ਉਹ ਇਸ ਕਾਫੀ ਦੂਰ ਜਿਹੜਾ ਚਲੇ ਜਾਣ ਤਾਂ ਜੋ ਕਹਿੰਦਾ ਜਿਹੜੀਆਂ ਰੇਲ ਗੱਡੀਆਂ ਨੇ ਉਹ ਪੰਜਾਬ ਦੇ ਵਿੱਚ ਦਾਖਲ ਹੋ ਜਾਣ। ਇਸ ਸਭ ਦੇ ਦੌਰਾਨ ਜਿਹੜਾ ਹੈ ਕਿਸਾਨ ਇਹ ਵੀ ਗੱਲ ਮੰਨ ਲੈਂਦੇ ਅਤੇ ਪੰਜਾਬ ਦੇ ਵਿੱਚ ਜਿਹੜੀਆਂ ਨੇ ਰੇਲ ਗੱਡੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਫਿਰ ਇਸ ਤੋਂ ਬਾਅਦ ਕਿਸਾਨ ਜਿਹੜੇ ਆ 5 ਨਵੰਬਰ ਨੂੰ ਭਾਰਤ ਬੰਦ ਦਾ ਐਲਾਨ ਕਰਦੇ ਆ। ਇਸ ਨੂੰ ਕਾਫੀ ਜ਼ਿਆਦਾ ਸਮਰਥਨ ਮਿਲਦਾ ਆ। ਬਹੁਤ ਸਾਰਾ ਹੁੰਗਾਰਾ ਮਿਲਣ ਤੋਂ ਬਾਅਦ ਕਿਸਾਨ ਆਪਣੇ ਸੰਘਰਸ਼ ਨੂੰ ਹੋਰ ਵੀ ਜ਼ਿਆਦਾ ਤੇਜ਼ ਕਰ ਲੈਂਦੇ ਆ। ਇਸ ਸਭ ਦੇ ਚੱਲਦਿਆਂ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਵੀ ਧਰਨਾ ਲਗਾਇਆ ਜਾਂਦਾ ਹੈ ਅਤੇ ਇਸ ਧਰਨੇ ਦੇ ਵਿੱਚ ਜਿਹੜਾ ਹੈ ਇਹ ਐਲਾਨ ਕੀਤਾ ਜਾਂਦਾ ਹੈ ਕਿ ਦੀਪ ਸਿੱਧੂ ਜਿਹੜੇ ਆ ਉਹ ਸ਼ੰਭੂ ਮੋਰਚਾ ਲਗਾਉਣਗੇ। ਉਹ ਆਪਣਾ ਇੱਕ ਵੱਖਰਾ ਮੋਰਚਾ ਜਿਹੜਾ ਹੈ ਸ਼ੰਭੂ ਦੇ ਵਿੱਚ ਆਰੰਭ ਕਰ ਲੈਂਦੇ ਆ ਅਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਵੱਖਰੋ ਵੱਖਰੇ ਥਾਵਾਂ ਦੇ ਉੱਤੇ ਜਿਹੜਾ ਹੈ ਆਪਣੇ ਧਰਨੇ ਦਿੰਦੀਆਂ ਨੇ। ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ ਕਿ ਦੀਪ ਸਿੱਧੂ ਜਿਹੜਾ ਹੈ ਉਹ ਵੱਖਰਾ ਹੈ ਕਿਸਾਨ ਜਥੇਬੰਦੀਆਂ ਨਾਲ। ਇਸ ਸਭ ਦੇ ਦੌਰਾਨ ਜਿਹੜਾ ਕਿਸਾਨ ਆਪਣੇ ਸੰਘਰਸ਼ਾਂ ਨੂੰ ਜਾਰੀ ਰੱਖਦੇ ਆ। ਫਿਰ ਕਿਸਾਨ ਐਲਾਨ ਕਰਦੇ ਆ ਕਿ ਉਹ ਜਿਹੜਾ 26 ਤੇ 27 ਨੂੰ ਦਿੱਲੀ ਕੂਚ ਕਰਨਗੇ। ਜਦੋਂ ਕਿਸਾਨ ਇਸ ਗੱਲ ਦਾ ਐਲਾਨ ਕਰਦੇ ਆ ਤਾਂ ਉਦੋਂ ਕਿਸੇ ਨੂੰ ਵੀ ਇਹ ਭਿਣਕ ਨਹੀਂ ਸੀ ਕਿ ਇੰਨਾ ਵੱਡਾ ਹਜ਼ੂਮ ਦਿੱਲੀ ਵੱਲ ਜਿਹੜਾ ਹੈ ਜਾਏਗਾ। ਜਦੋਂ ਕਿਸਾਨ ਜਿਹੜੇ ਆ ਦਿੱਲੀ ਵੱਲ ਕੂਚ ਕਰਨ ਦੀਆਂ ਤਿਆਰੀਆਂ ਆਰੰਭ ਦਿੰਦੇ ਆ ਤਾਂ ਜਿਹੜੀ ਹਰਿਆਣਾ ਦੀ ਖੱਟੜ ਸਰਕਾਰ ਹੈ ਉਹ ਆਪਣੇ ਬਾਰਡਰਾਂ ਨੂੰ ਸੀਲ ਕਰਨ ਦਾ ਐਲਾਨ ਕਰ ਦਿੰਦੀ ਹੈ। ਹਰਿਆਣਾ ਦੀ ਖੱਟੜ ਸਰਕਾਰ ਨੇ ਆਪਣੇ ਸਾਰੇ ਬਾਰਡਰਾਂ ਨੂੰ ਸੀਲ ਕਰ ਦਿੱਤਾ ਜਿਹੜੇ ਜਿਹੜੇ ਉਸਦੇ ਪੰਜਾਬ ਦੇ ਨਾਲ ਲੱਗਦੇ ਸੀ। ਕਿਸਾਨ ਜਿਹੜਾ ਹੈ ਆਪਣੇ ਗੱਲ ਦੇ ਉੱਤੇ ਬਰਕਰਾਰ ਰਹਿੰਦੇ, ਆਪਣੇ ਗੱਲ ਦੇ ਉੱਤੇ ਜਿਹੜਾ ਹੈ ਰਹਿੰਦੇ ਆ ਕਿ ਅਸੀਂ ਜਿਹੜਾ 26 ਤੇ 27 ਨਵੰਬਰ ਨੂੰ ਦਿੱਲੀ ਵੱਲ ਕੂਚ ਕਰਾਂਗੇ। ਭਾਰਤੀ ਕਿਸਾਨ ਯੂਨੀਅਨ ਉਗਰਾਹਾ ਜਿਹੜੇ ਆ ਉਹ ਖਨੌਰੀ ਬਾਰਡਰ ਵੱਲ ਚਲੇ ਜਾਂਦੇ ਆ ਅਤੇ ਡੱਬਵਾਲੀ ਦੇ ਉੱਤੇ ਵੀ ਉਹ ਜਿਹੜਾ ਹੈ ਧਰਨਾ ਦਿੰਦੇ ਆ। ਉਸ ਤੋਂ ਬਾਅਦ ਉੱਥੇ ਉਹ ਐਲਾਨ ਕਰਦੇ ਆ ਕਿ ਅਸੀਂ ਜਿਹੜਾ 7 ਦਿਨ ਖਨੌਰੀ ਅਤੇ ਡੱਬਵਾਲੀ ਵਿਖੇ ਹੀ ਧਰਨਾ ਦੇਵਾਂਗੇ।
ਪਰ ਜੇਕਰ ਸ਼ੰਭੂ ਬਾਰਡਰ ਦੀ ਗੱਲ ਕਰੀਏ ਤਾਂ ਇੱਥੇ ਕਿਸਾਨ ਕਹਿੰਦੇ ਆ ਕਿ ਅਸੀਂ ਦਿੱਲੀ ਵੱਲ ਕੂਚ ਜਿਹੜਾ ਹੈ ਕਰਾਂਗੇ ਤੇ ਜਿਹੜਾ ਹੈ ਇਸ ਬਾਰਡਰ ਨੂੰ ਕਿਸਾਨ ਲੰਬੀ ਜੱਦੋਜਹਿਦ ਤੋਂ ਬਾਅਦ ਤੋੜ ਦਿੰਦੇ ਆ। ਇੱਥੇ ਹਰਿਆਣਾ ਦੀ ਖੱਟਰ ਸਰਕਾਰ ਦੇ ਆਦੇਸ਼ਾਂ ਦੇ ਉੱਤੇ ਜਿਹੜੀ ਹਰਿਆਣਾ ਦੀ ਪੁਲਿਸ ਹੈ ਤੇ ਰੈਪਿਡ ਫੋਰਸ ਹੈ ਉਹ ਕਿਸਾਨਾਂ ਦੇ ਉੱਤੇ ਪਾਣੀ ਦੀਆਂ ਬੁਛਾੜਾਂ ਕਰਦੀ ਹੈ, ਨਾਲੇ ਅਥਰੂ ਗੈਸ ਦੇ ਗੋਲੇ ਵੀ ਸੁੱਟੇ ਜਾਂਦੇ ਆ। ਪਰ ਕਿਸਾਨਾਂ ਦੇ ਹੌਸਲੇ ਟੈਟੇਰੀ ਨਹੀਂ ਹੁੰਦੇ, ਕਿਸਾਨ ਅੱਗੇ ਵੱਧਦੇ ਆ। ਕਿਸਾਨਾਂ ਨੂੰ ਹਰਿਆਣੇ ਦੇ ਵਿੱਚ 5 ਥਾਵਾਂ ਤੇ ਰੋਕਾਂ ਲਈ ਯਤਨ ਕੀਤੇ ਜਾਂਦੇ ਆ, ਯਾਨੀ ਕਿ ਉਹਨਾਂ ਦੇ ਲਈ 5 ਥਾਵਾਂ ਦੇ ਉੱਤੇ ਰੋਕਾਂ ਲਗਾਈਆਂ ਜਾਂਦੀਆਂ ਨੇ ਜਿੱਥੇ ਉਹਨਾਂ ਦੇ ਉੱਤੇ ਜਿਹੜਾ ਹੈ ਪਾਣੀ ਦੀਆਂ ਬੁਛਾੜਾਂ ਕੀਤੀਆਂ ਜਾਂਦੀਆਂ ਨੇ, ਲਗਾਤਾਰ ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ। ਪਰ ਕਿਸਾਨ ਜਿਹੜਾ ਦਿੱਲੀ ਵੱਲ ਕੂਚ ਕਰਨਾ ਜਾਰੀ ਰੱਖਦੇ ਆ। ਇਸ ਤੋਂ ਇਲਾਵਾ ਹੋਰ ਵੀ ਗੱਲ ਦੇਖਣ ਵਾਲੀ ਹੈ ਕਿ ਨੈਸ਼ਨਲ ਹਾਈਵੇ ਦੇ ਵਿੱਚ ਜਿਹੜਾ ਖੱਡੇ ਪੜ ਦਿੱਤੇ ਜਾਂਦੇ ਨੇ, 15-15 ਫੁੱਟ ਡੂੰਘੇ ਟੋਏ ਜਿਹੜੇ ਆ ਪੱਟੇ ਜਾਂਦੇ ਆ ਤਾਂ ਜੋ ਕਿਸਾਨ ਜਿਹੜਾ ਆ ਦਿੱਲੀ ਵੱਲ ਕੂਚ ਨਾ ਕਰ ਸਕਣ। ਪਰ ਕਿਸਾਨ ਜਿਹੜਾ ਹੈ ਦਿੱਲੀ ਦੇ ਬਾਰਡਰ ਤੇ ਪਹੁੰਚ ਜਾਂਦੇ ਆ, ਉਸ ਤੋਂ ਬਾਅਦ ਕੇਂਦਰ ਸਰਕਾਰ ਜਦੋਂ ਦੇਖਦੀ ਹੈ ਕਿ ਕਿਸਾਨ ਜਿਹੜਾ ਹੈ ਲਗਾਤਾਰ 5 ਬਾਰਡਰਾਂ ਨੂੰ ਤੋੜ ਕੇ ਜਿਹੜਾ ਹਰਿਆਣਾ ਸਰਕਾਰ ਵੱਲੋਂ ਸੀਲ ਕੀਤੇ ਗਏ ਸੀ ਦਿੱਲੀ ਵੱਲ ਪਹੁੰਚ ਗਿਆ, ਉਹ ਕਹਿੰਦੇ ਆ ਕਿ ਅਸੀਂ ਤੁਹਾਨੂੰ ਇਜਾਜ਼ਤ ਦਿੰਦੇ ਹਾਂ, ਤੁਸੀਂ ਦਿੱਲੀ ਦੇ ਬਰਾੜੀ ਵਿੱਚ ਜਿਹੜਾ ਮੈਦਾਨ ਹੈ ਉਹਦੇ ਵਿੱਚ ਧਰਨਾ ਦੇ ਦਿਓ, ਅਸੀਂ ਜਿਹੜਾ ਹੈ ਤੁਹਾਡੇ ਨਾਲ ਮੀਟਿੰਗ ਕਰ ਲਵਾਂਗੇ, ਤੁਹਾਨੂੰ ਇਹ ਜਗ੍ਹਾ ਜਿਹੜੀ ਆ ਅਲਾਟ ਕਰ ਦਿੱਤੀ ਜਾਂਦੀ ਹੈ। ਪਰ ਕਿਸਾਨ ਜਿਹੜੀਆਂ ਮੀਟਿੰਗਾਂ ਕਰਦੇ ਆ, ਮੀਟਿੰਗਾਂ ਕਰਨ ਤੋਂ ਬਾਅਦ ਕਿਸਾਨ ਜਿਹੜੇ ਐਲਾਨ ਕਰਦੇ ਆ ਕਿ ਅਸੀਂ ਬਰਾੜੀ ਦੇ ਮੈਦਾਨ 'ਚ ਨਹੀਂ ਜਾਵਾਂਗੇ, ਅਸੀਂ ਇੱਥੇ ਹੀ ਧਰਨਾ ਦੇਵਾਂਗੇ। ਜਦੋਂ ਪੰਜਾਬ ਦੇ ਕਿਸਾਨ ਜਿਹੜੇ ਇੰਨਾ ਸੰਘਰਸ਼ ਕਰਕੇ ਦਿੱਲੀ ਪਹੁੰਚਦੇ ਆ ਤਾਂ ਵੱਖੋ ਵੱਖਰੇ ਸੂਬਿਆਂ ਦੇ ਕਿਸਾਨ ਵੀ ਜਿਹੜਾ ਹੈ ਦਿੱਲੀ ਵੱਲ ਕੂਚ ਕਰਨਾ ਆਰੰਭ ਕਰ ਦਿੰਦੇ ਆ। ਉੱਤਰਾਖੰਡ, ਮੱਧ ਪ੍ਰਦੇਸ਼, ਯੂਪੀ, ਰਾਜਸਥਾਨ, ਗੁਜਰਾਤ ਵਰਗੇ ਸੂਬਿਆਂ ਤੋਂ ਵੀ ਕਿਸਾਨ ਜਿਹੜਾ ਦਿੱਲੀ ਵੱਲ ਕੂਚ ਕਰਨਾ ਸ਼ੁਰੂ ਕਰ ਦਿੰਦੇ ਆ। ਕਾਫੀ ਜ਼ਿਆਦਾ ਪਾਸਿਆਂ ਤੋਂ ਦਿੱਲੀ ਨੂੰ ਜਿਹੜਾ ਹੈ ਘੇਰਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਕੇਂਦਰ ਸਰਕਾਰ ਦੇ ਉੱਤੇ ਜਿਹੜਾ ਦਬਾਅ ਬਣਨਾ ਸ਼ੁਰੂ ਹੋ ਜਾਂਦਾ ਹੈ। ਕੇਂਦਰ ਸਰਕਾਰ ਦੇ ਜਿਹੜੇ ਕੁਝ ਅਹਿਮ ਮੰਤਰੀ ਆ ਜਿਵੇਂ ਕਿ ਗ੍ਰਹਿ ਮੰਤਰੀ ਹੈਗੇ ਆ ਅਮਿਤ ਸ਼ਾਹ, ਉਹ ਜਿਹੜਾ ਹੈ ਕਿਸੇ ਕਿਸਾਨ ਜਥੇਬੰਦੀ ਦੇ ਆਗੂ ਨੂੰ ਫੋਨ ਕਰਕੇ ਕਹਿੰਦੇ ਆ ਕਿ ਅਸੀਂ ਤੁਹਾਡੇ ਨਾਲ ਮੀਟਿੰਗ ਕਰਨ ਲਈ ਤਿਆਰ ਹਾਂ, ਪਰ ਤੁਸੀਂ ਜਿਹੜਾ ਬਰਾੜੀ ਦੇ ਮੈਦਾਨ ਦੇ ਵਿੱਚ ਜਾ ਕੇ ਧਰਨਾ ਜਿਹੜਾ ਹੈ ਆਪਣਾ ਦੇ ਸਕਦੇ ਹੋ। ਪਰ ਉਹ ਜਿਹੜਾ ਕਿਸਾਨ ਇਹਨਾਂ ਸ਼ਰਤਾਂ ਨੂੰ ਮੰਨਣ ਤੋਂ ਇਨਕਾਰ ਕਰ ਦਿੰਦੇ ਆ ਕਿ ਉਹ ਕਹਿੰਦੇ ਆ ਕਿ ਅਸੀਂ ਬਿਨਾਂ ਸ਼ਰਤ ਤੋਂ ਜਿਹੜਾ ਹੈ ਤੁਹਾਡੇ ਨਾਲ ਮੀਟਿੰਗ ਕਰਾਂਗੇ, ਅਸੀਂ ਕਿਸੇ ਵੀ ਸ਼ਰਤ ਤੇ ਜਿਹੜਾ ਹੈ ਤੁਹਾਡੇ ਨਾਲ ਮੀਟਿੰਗ ਨਹੀਂ ਕਰਾਂਗੇ। ਇਸ ਸਭ ਦੇ ਚੱਲਦਿਆਂ ਬਹੁਤ ਸਾਰੀਆਂ ਘਟਨਾਵਾਂ ਵੀ ਵਾਪਰਦੀਆਂ ਨੇ। ਇੱਕ ਮਕੈਨਿਕ ਹੈ, ਉਹ ਐਲਾਨ ਕਰਦਾ ਹੈ ਕਿ ਜੇਕਰ ਕਿਸੇ ਦਾ ਵੀ ਕੋਈ ਟਰੈਕਟਰ ਖਰਾਬ ਹੁੰਦਾ ਹੈ ਤਾਂ ਉਹ ਜਿਹੜਾ ਹੈ ਮੁਫਤ ਦੇ ਵਿੱਚ ਜਿਹੜਾ ਆਪਣੀ ਸੇਵਾ ਦੇਗਾ, ਉਸਦਾ ਟਰੈਕਟਰ ਜਿਹੜਾ ਆ ਠੀਕ ਕਰੇਗਾ। ਪਰ ਇੱਕ ਮਦਭਾਗੀ ਘਟਨਾ ਵਾਪਰਦੀ ਹੈ ਕਿ ਰਾਤ ਨੂੰ ਕਾਰ ਦੇ ਵਿੱਚ ਅੱਗ ਲੱਗਦੀ ਹੈ ਤੇ ਉਸ ਮਕੈਨਿਕ ਦੀ ਮੌਤ ਹੋ ਜਾਂਦੀ ਹੈ। ਇਸ ਤੋਂ ਇਲਾਵਾ ਇੱਕ ਕਿਸਾਨ ਜਿਹੜਾ ਸੰਘਰਸ਼ ਕਰਦਾ ਹੈ ਉਸਦੀ ਵੀ ਮੌਤ ਹੋ ਜਾਂਦੀ ਹੈ ਤੇ ਲਗਾਤਾਰ ਕਿਸਾਨ ਆਪਣੇ ਸੰਘਰਸ਼ ਨੂੰ ਜਿਹੜਾ ਜਾਰੀ ਰੱਖਦੇ ਆ। ਇੱਥੇ ਬਹੁਤ ਸਾਰੇ ਲੋਕ ਜਿਹੜੇ ਆ ਆਪਣੀ ਜਾਨ ਗਵਾ ਰਹੇ ਆ ਇਸ ਕਿਸਾਨੀ ਸੰਘਰਸ਼ ਦੇ ਦੌਰਾਨ, ਪਰ ਜਿਹੜੇ ਕਿਸਾਨਾਂ ਦੇ ਜਜ਼ਬੇ ਜਿਹੜੇ ਆ ਉਹ ਠੰਡੇ ਨਹੀਂ ਪੈ ਰਹੇ। ਕਿਸਾਨ ਇਸ ਗੱਲ ਤੇ ਅੜੇ ਹੋਏ ਆ ਕਿ ਅਸੀਂ ਜਿਹੜਾ ਹੈ ਇਹ 3 ਖੇਤੀਬਾੜੀ ਕਾਨੂੰਨ ਜਿਹੜੇ ਕੇਂਦਰ ਸਰਕਾਰ ਨੇ ਬਣਾਇਆ ਇਹਨਾਂ ਨੂੰ ਕੇਂਦਰ ਸਰਕਾਰ ਵਾਪਸ ਲਏ, ਇਸ ਤੋਂ ਇਲਾਵਾ ਜਿਹੜਾ ਉਸਨੇ ਬਿਜਲੀ ਕਾਨੂੰਨ ਬਣਾਇਆ ਇਸ ਨੂੰ ਵੀ ਵਾਪਸ ਲਏ ਤੇ ਨਾਲ ਹੀ ਜਿਹੜਾ ਪਰਾਲੀ ਦੇ ਨਾਲ ਸੰਬੰਧਿਤ ਕਾਨੂੰਨ ਬਣਾਇਆ ਇਸ ਨੂੰ ਵੀ ਵਾਪਸ ਕਰੇ। ਯਾਨੀ ਕਿ ਜਿਹੜੀ ਕੇਂਦਰ ਸਰਕਾਰ ਆ ਉਹ ਇਹਨਾਂ 5 ਕਾਨੂੰਨ ਜਿਹੜੇ ਉਹਨੇ ਬਣਾਏ ਆ ਇਹਨਾਂ ਨੂੰ ਵਾਪਸ ਲਏ, ਉਹ ਤਾਂ ਹੀ ਜਿਹੜਾ ਹੈ ਆਪਣਾ ਧਰਨੇ ਨੂੰ ਚੱਕਣਗੇ, ਉਹ ਜਿਹੜਾ ਸੰਘਰਸ਼ ਆ ਨਹੀਂ ਤਾਂ ਇਸੇ ਤਰ੍ਹਾਂ ਚੱਲਦਾ ਰਹੇਗਾ। ਦਰਸ਼ਕੋ, ਇਹ ਜਿਹੜਾ ਸੰਘਰਸ਼ ਚੱਲ ਰਿਹਾ ਇਸ ਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ ਦੇਖਣ ਨੂੰ ਸਾਹਮਣੇ ਆਈਆਂ। ਇੱਕ ਤਾਂ ਜਿਹੜੀ ਏਕਤਾ ਜਿਹੜੀ ਹੈ, ਅਸੀਂ ਅਕਸਰ ਹੀ ਸੁਣਿਆ ਸੀਗਾ ਕਿ ਏਕਤਾ ਦੇ ਵਿੱਚ ਬਲ ਹੁੰਦਾ ਆ, ਇਸ ਚੀਜ਼ ਨੂੰ ਅਸੀਂ ਅੱਖੀਂ ਵੀ ਦੇਖ ਲਿਆ ਆ ਕਿ ਇਸ ਸੰਘਰਸ਼ ਦੇ ਦੌਰਾਨ ਕਿਸਾਨਾਂ ਦੀ ਏਕਤਾ ਜਿਹੜੀ ਆ ਉਹ ਬਰਕਰਾਰ ਰਹੀ, ਨਹੀਂ ਤਾਂ ਬਹੁਤ ਸਾਰੀਆਂ ਸਾਜ਼ਿਸ਼ਾਂ ਹੋਈਆਂ ਕਿ ਕਿਸਾਨਾਂ ਦੀ ਏਕਤਾ ਨੂੰ ਤੋੜਿਆ ਜਾਵੇ। ਬਹੁਤ ਸਾਰੇ ਜਿਹੜਾ ਹੈ ਕਿਸਾਨਾਂ ਦੇ ਉੱਤੇ ਇਲਜ਼ਾਮ ਲੱਗੇ, ਇਹਨਾਂ ਨੂੰ ਅੱਤਵਾਦੀ ਕਿਹਾ, ਕਾਲ ਖਾਲਿਸਤਾਨ ਦੇ ਸਮਰਥਨ ਤੱਕ ਕਹਿ ਦਿੱਤਾ ਗਿਆ, ਪਰ ਕਿਸਾਨਾਂ ਨੇ ਆਪਣੀ ਜਿਹੜੀ ਹੈ ਇਕਜੁੱਟਤਾ ਦੀ ਦਿਖਾਈ ਤੇ ਉਹ ਜਿਹੜਾ ਦਿੱਲੀ ਵੱਲ ਵਧੇ ਤੇ ਦਿੱਲੀ ਦੇ ਵਿੱਚ ਉਹਨਾਂ ਨੇ ਧਰਨੇ ਦਿੱਤੇ ਤੇ ਦਿੱਲੀ ਦੇ ਜਿਹੜੇ ਬਾਰਡਰ ਹੈਗੇ ਆ ਉੱਥੇ ਉਹਨਾਂ ਨੇ ਧਰਨੇ ਦੇਣੇ ਆਰੰਭ ਕਰ ਦਿੱਤੇ ਤੇ ਕੇਂਦਰ ਸਰਕਾਰ ਜਿਹੜੀ ਆ ਉਹ ਇਸ ਗੱਲ ਦੇ ਵਿੱਚੋਂ ਬਹੁਤ ਜ਼ਿਆਦਾ ਪਰੇਸ਼ਾਨ ਹੋਈ ਕਿ ਕਿਸਾਨ ਜਿਹੜੇ ਆ ਉਹ ਆਪਣਾ ਸੰਘਰਸ਼ ਲਗਾਤਾਰ ਜਿਹੜਾ ਹੈ ਕਰ ਰਹੇ ਹੈਗੇ ਆ ਤੇ ਉਹਨਾਂ ਦੇ ਹੌਸਲੇ ਜਿਹੜੇ ਆ ਟੈਟੇ ਦੀ ਨਹੀਂ ਹੋ ਰਹੇ। ਜਿਹੜਾ ਪਾਰਾ ਹੈਗਾ ਲਗਾਤਾਰ ਘਟਦਾ ਜਾ ਰਿਹਾ, ਠੰਡ ਜਿਹੜੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ, ਪਰ ਕਿਸਾਨਾਂ ਦਾ ਜਿਹੜਾ ਖੂਨ ਹੈ ਉਹ ਲਗਾਤਾਰ ਗਰਮ ਹੋ ਰਿਹਾ, ਉਹ ਆਪਣੇ ਹੱਕਾਂ ਦੀ ਲੜਾਈ ਜਿਹੜੀ ਹੈ ਲੜ ਰਹੇ ਹੈ। ਕਿਸਾਨ ਕਹਿੰਦੇ ਆ ਕਿ ਜੇਕਰ ਅੱਜ ਇਹ ਕਾਨੂੰਨ ਲਾਗੂ ਕਰ ਦਿੰਦੀ ਹੈ ਕੇਂਦਰ ਸਰਕਾਰ, ਇਸ ਸਭ ਦੇ ਦੌਰਾਨ ਸਾਡਾ ਕੀ ਹੋਏਗਾ, ਸਾਨੂੰ ਜਦ ਇਹ ਕਾਨੂੰਨ ਮਨਜ਼ੂਰ ਹੀ ਨਹੀਂ, ਕੇਂਦਰ ਸਰਕਾਰ ਧੱਕੇ ਨਾਲ ਇਸ ਕਾਨੂੰਨਾਂ ਨੂੰ ਸਾਨੂੰ ਕਿਉਂ ਦੇ ਰਹੀ ਹੈ। ਕੇਂਦਰ ਸਰਕਾਰ ਵਾਰ ਵਾਰ ਇਹ ਰਾਗ ਅਲਾਪ ਰਹੀ ਹੈ ਕਿ ਇਹ ਕਾਨੂੰਨ ਜਿਹੜੇ ਨੇ ਕਿਸਾਨਾਂ ਦੇ ਹੱਕਾਂ ਵਿੱਚ ਨੇ, ਇਹ ਕਾਨੂੰਨ ਜਿਹੜੇ ਆ ਕਿਸਾਨਾਂ ਲਈ ਸਹਾਈ ਹੋਣਗੇ। ਇਸ ਦੇ ਲਈ ਕੈਬਨਿਟ ਮੰਤਰੀਆਂ ਤੱਕ ਦੀਆਂ ਡਿਊਟੀਆਂ ਲਾਈਆਂ ਜਾਂਦੀਆਂ ਨੇ ਕਿ ਕਿਸਾਨਾਂ ਨੂੰ ਇਹਨਾਂ ਲਈ ਜਾਗਰੂਕ ਕੀਤਾ ਜਾਵੇ, ਪਰ ਕਿਸਾਨ ਕਹਿੰਦੇ ਕਿ ਸਾਨੂੰ ਪਤਾ ਆ ਕਿ ਇਹ ਕਾਨੂੰਨ ਸਾਡੇ ਹੱਕ ਵਿੱਚ ਨਹੀਂ ਹੈਗੇ, ਸਾਨੂੰ ਇਹ ਕਾਨੂੰਨ ਨਹੀਂ ਚਾਹੀਦੇ, ਸਾਡੇ ਉੱਤੇ ਧੱਕੇ ਨਾਲ ਨਾ ਥੋਪੇ ਜਾਣ। ਇਹ ਸੰਘਰਸ਼ ਜਿਹੜਾ ਹੈ ਕਾਫੀ ਜ਼ਿਆਦਾ ਵੱਧਦਾ ਜਾ ਰਿਹਾ ਹੈ, ਸਭ ਦੀਆਂ ਨਜ਼ਰਾਂ ਜਿਹੜੀਆਂ ਨੇ ਇਸ ਸੰਘਰਸ਼ ਦੇ ਵੱਲ ਹੋ ਗਈਆਂ ਨੇ। ਜੇਕਰ ਅਸੀਂ ਅੰਤਰਰਾਸ਼ਟਰੀ ਮੀਡੀਆ ਦੀ ਗੱਲ ਕਰੀਏ ਤਾਂ ਉਸਦਾ ਵੀ ਧਿਆਨ ਇਸ ਸੰਘਰਸ਼ ਨੇ ਆਪਣੇ ਵੱਲ ਖਿੱਚਿਆ ਆ। ਅੰਤਰਰਾਸ਼ਟਰੀ ਪੱਧਰ
ਲੋਕ ਇਕੱਠੇ ਹੋਏ ਆ, ਲੋਕ ਆਪਣੇ ਹੱਕਾਂ ਦੇ ਲਈ ਜਾਗਰੂਕ ਹੋਏ ਆ, ਲੋਕ ਆਪਣੇ ਹੱਕਾਂ ਦੇ ਲਈ ਲੜਨ ਲਈ ਤਿਆਰ ਹੋਏ ਆ। ਸੋ ਇਹ ਸੰਘਰਸ਼ ਜਿਹੜਾ ਆ ਬਹੁਤ ਕੁਝ ਬਿਆਨ ਕਰੇਗਾ, ਪਰ ਆਉਣ ਵਾਲਾ ਸਮਾਂ ਹੀ ਇਹ ਦੱਸੇਗਾ ਕਿ ਇਸ ਸੰਘਰਸ਼ ਦੇ ਨਤੀਜੇ ਕੀ ਹੋਣਗੇ। ਪਰ ਕੇਂਦਰ ਸਰਕਾਰ ਦੀਆਂ ਇੱਕ ਵਾਰੀ ਪੰਜਾਬ ਦੇ ਕਿਸਾਨਾਂ ਨੇ ਅੱਖਾਂ ਜ਼ਰੂਰ ਖੋਲ ਦਿੱਤੀਆਂ ਨੇ ਕਿ ਜੇਕਰ ਕਿਸਾਨ ਚਾਹੁਣ, ਜੇਕਰ ਲੋਕ ਚਾਹੁਣ ਤਾਂ ਉਹ ਕੁਝ ਵੀ ਕਰ ਸਕਦੇ ਆ। ਇਹ ਅੰਦੋਲਨ ਕਿਸੇ ਧਰਮ ਦਾ ਨਹੀਂ, ਕਿਸੇ ਜਾਤ ਦਾ ਨਹੀਂ, ਇਹ ਲੋਕਾਂ ਦਾ ਆ, ਇਹ ਉਹਨਾਂ ਦੇ ਹੱਕਾਂ ਦਾ ਆ। ਸੋ ਉਮੀਦ ਕਰਦੇ ਹਾਂ ਕਿ ਇਸ ਸੰਘਰਸ਼ ਦੇ ਚੰਗੇ ਨਤੀਜੇ ਨਿਕਲਣਗੇ ਤੇ ਜਿਹੜੀ ਲੰਬੀ ਲੜਾਈ ਕਿਸਾਨ ਲੜ ਰਹੇ ਆ ਉਹਨਾਂ ਦੀ ਜਿੱਤ ਹੋਵੇਗੀ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆ ਗਿਆ। ਧੰਨਵਾਦ।